तो ओके गाइस वेलकम बैक आ न्यू ब्लॉग। ਅੱਜ ਯਾਰ ਬਹੁਤ ਔਖਾ ਹੋ ਗਿਆ ਆਪਾਂ ਨੂੰ ਯਾਰ, ਚਾਬੀ ਮਿਲ ਹੀ ਨਹੀਂ ਰਹੀ ਮੋਟਰਸਾਈਕਲ ਦੀ। ਸਾਰੇ ਪਾਸੇ ਦੇਖ ਲਿਆ, ਸਾਰਾ ਘਰ ਤੇ ਲੱਭ ਲਿਆ, ਸਭ ਕੁਝ ਦੇਖ ਲਿਆ, ਮਿਲ ਨਹੀਂ ਰਹੀ ਯਾਰ। ਤੇ ਆਪਾਂ ਹੁਣ ਚੱਲਦੇ ਆ, ਵੀਰੇ ਸਰਦਾਰ ਦਾ ਹੈ ਨਹੀਂ, ਆਪਾਂ ਚਾਬੀ ਬਣਵਾਉਣ ਚੱਲਦੇ ਆ। ਚਲੋ ਬਾਈ ਜੀ ਆਪਾਂ ਚੱਲਦੇ ਆ ਸਕੂਟਰੀ ਤੇ ਚਾਬੀ ਬਣਵਾਉਣ, ਲੈਟਸ ਗੋ। ਤੇ ਗਾਈਸ ਯਾਰ ਆਪਣੇ ਮੋਟਰਸਾਈਕਲ ਦੀ ਚਾਬੀ ਆਪਾਂ ਨੂੰ ਮਿਲ ਨਹੀਂ ਰਹੀ, ਬਹੁਤ ਔਖਾ ਹੋ ਗਿਆ ਤੇ ਉਹਦੇ ਬਿਨਾਂ ਆਪਣਾ ਵੀਰੇ ਸਰਦਾ ਵੀ ਨਹੀਂ ਹੈਗਾ। ਤੇ ਆਪਾਂ ਹੁਣ ਉਹਦੀ ਚਾਬੀ ਬਣਵਾ ਰਹੇ ਹਾਂ। ਮੈਨੂੰ 4-5 ਦਿਨ ਤੋਂ ਹੋ ਗਏ ਉੱਤੇ ਚਾਬੀ ਮਿਲ ਨਹੀਂ ਰਹੀ। ਮੈਂ ਕਿਹਾ ਚੱਲ ਆਪਾਂ ਨਾਲ ਦਾ ਇੱਕ ਬਲੌਗ ਸ਼ੂਟ ਹੋ ਜਾਊਗਾ ਇਸੇ ਬਹਾਨੇ। ਆਪਾਂ ਇਹ ਚਾਬੀ ਵਗੈਰਾ ਬਣਵਾਉਂਦੇ ਹਾਂ। ਭਾਈ ਵੀਰਾ ਆਊਗਾ, ਵੀਰੇ ਨੂੰ ਪਹਿਲਾਂ ਘਰੇ ਲੈ ਜਾ ਕੇ ਉਹਦੀ ਸਾਈਜ਼ ਲਊਗਾ ਚਾਬੀ ਦਾ, ਉਸ ਕੇ ਬਣਵਾਊਗਾ, ਫਿਰ ਆਪਾਂ ਨੂੰ ਕਿਤੇ ਚਾਬੀ ਮਿਲੂਗੀ, ਫਿਰ ਆਪਾਂ ਕਿਤੇ ਬਾਹਰ ਅੰਦਰ ਜਾ ਸਕਦੇ ਹਾਂ। ਤੋ ਗਾਇਸ ਤੁਹਾਨੂੰ ਮਿਲਦੇ ਆ ਚਾਬੀ ਵਾਲੀ ਦੁਕਾਨ 'ਤੇ ਜਾ ਕੇ ਤੇ ਬਣਾਉਂਦੇ ਹਾਂ ਉਹਦੀ ਚਾਬੀ। ਤੇ ਆਪਾਂ ਜਦ ਮੌਜੂਦ ਕਰਦੇ ਹਾਂ 15 ਦਿਨਾਂ ਬਾਅਦ ਸਟਾਰਟ ਹੋ। ਅੱਜ ਉਹਨੂੰ 15 ਦਿਨ ਤੋਂ ਬੜੇ ਉੱਤੇ ਹੋ ਚੁੱਕੇ, ਆਪਾਂ ਉਹਦੀ ਕਰਦੇ ਹਾਂ ਸਟਾਰਟ। ਓਕੇ ਗਾਇਸ ਆਪਾਂ ਸਪਲੈਂਡਰ ਇੱਥੇ ਲੈ ਆ ਚੁੱਕੇ, ਤੇਲ ਵਗੈਰਾ ਰੱਬਾ ਕੇ ਮੈਂ ਤੁਹਾਨੂੰ ਸਟਾਰਟ ਵੀ ਨਹੀਂ ਦਿਖਾ ਸਕਦਾ ਤੇ ਸੌਰੀ ਖਾਲੀ ਹੋ ਗਈ ਜਿਹੜੀ ਜੀ। ਆਪਾਂ ਆਪਾਂ ਦੁਕਾਨ 'ਤੇ ਬਣਾਉਣਾ, ਆਪਾਂ ਉੱਥੇ ਖੜੇ ਸ਼ਾਪ 'ਤੇ ਤੇ ਲਾਈਟ ਵਗੈਰਾ ਬੈਠ ਗਿਆ, ਵੀ ਵਧੀਆ ਨਹੀਂ ਆ ਰਿਹਾ ਤੁਹਾਨੂੰ ਖਾਣਾ ਸ਼ਾਪ। ਆਹ ਦੇਖ ਸਕਦੇ ਮੋਟਰ ਦਾ ਬੰਦ ਗਿਆ, ਉਹਦੀ ਚਾਬੀ ਤੁਹਾਨੂੰ ਕਰਦੇ ਆ ਬਾਅਦ ਚ। ਓਕੇ ਗਾਇਸ ਝੋਟੇ ਨੂੰ ਆਪਾਂ ਅੱਜ ਕੱਢਿਆ ਹੈਗਾ, ਚਾਬੀ ਹੁਣੀ ਬਣਾਈ ਆਪਾਂ ਤੇ ਕਰਾਉਂਦੇ ਇਹਦਾ ਘੋੜੇ ਨੂੰ ਕਰਦੇ ਆ ਪਹਿਲਾਂ ਸਾਫ਼ ਸੁਥਰਾ, ਘਰੇ ਜਾ ਕੇ ਕਰਦੇ ਆ। ਬਾਕੀ ਦੇਖਦੇ ਅੱਜ ਦਾ ਪਲਾਨ ਕਿੱਥੇ ਬਣਦਾ ਆਪਣਾ ਜਾਣ ਦਾ। ਪਹਿਲਾਂ ਦੋਸਤ ਕਹਿੰਦੇ ਸੀ ਆਪਾਂ ਜਾ ਕੇ ਨਾ ਤੁਹਾਨੂੰ ਔਨ ਦੀ ਸਪੋਟ ਆਪਾਂ ਲੋਕੇਸ਼ਨ ਦਿਖਾਵਾਂਗੇ। ਤੇ ਚਲੋ ਠੀਕ ਹੈ, ਫਿਰ ਆਪਾਂ ਜਾਂਦੇ ਪਹਿਲਾਂ ਘੜੇ ਨੂੰ ਮਾੜਾ ਕੱਪੜਾ ਕੁਪੜਾ ਮਾਰ ਕੇ ਤਿਆਰ ਸ਼ਿਆਰ ਹੋ ਕੇ ਜਾਂਦੇ ਆਪਾਂ ਵੀ। ਭਾਈ ਤੁਹਾਨੂੰ ਮਿਲਦੇ ਆ ਲੋਕੇਸ਼ਨ 'ਤੇ। ਤੇ ਓਕੇ ਗਾਈਸ ਆਪਾਂ ਲੋਕੇਸ਼ਨ ਆਪਾਂ ਨੂੰ ਕੋਈ ਮਿਲੀ ਨਹੀਂ ਹੈਗੀ ਤੇ ਆਪਾਂ ਮੋਟਰਸਾਈਕਲ ਦੀ ਚਾਬੀ ਚੁਬੀ ਬਣਵਾਈ ਆ। ਤਾਂ ਹੈ ਮੰਗਲਵਾਰ ਦੇ ਵਿੱਚ ਚਲੋ ਧਨੌਲੇ ਆਪਾਂ ਮੱਥਾ ਟੇਕ ਆਉਂਦੇ ਹਾਂ ਜਾ ਕੇ। ਤੇ ਆਪਾਂ ਹੁਣ ਜਾਂਦੇ ਹਾਂ ਧਨੌਲੇ ਹਨੂੰਮਾਨ ਜੀ ਦਾ ਮੰਦਿਰ ਤੇ ਸਾਰੇ ਕੋਲ ਜੈ ਸ਼੍ਰੀ ਰਾਮ ਜੀ। ਤੇ ਆਪਾਂ ਉੱਥੇ ਜਾ ਕੇ ਮੱਥਾ ਟੇਕਦੇ ਹਾਂ, ਇੱਕ ਅੱਧੀ ਵਗੈਰਾ ਫੋਟੋ ਵੀਡੀਓ ਵਗੈਰਾ ਬਣਾ ਲਾਂਗੇ ਉੱਥੇ ਲੋਕੇਸ਼ਨ 'ਤੇ। ਹੁਣ ਧਨੌਲੇ ਮੰਦਿਰ ਜਾ ਕੇ ਮਿਲਦੇ। ਆਪਾਂ ਮੰਦਿਰ ਪਹੁੰਚ ਚੁੱਕੇ ਹਾਂ। ਆ ਬੰਦੇ ਤੁਸੀਂ ਜਾਣਦੇ ਹੋਵੋਗੇ, ਇੱਧਰ ਦੇਖੀ ਆ ਦਿੱਲੀ ਬੰਦਾ ਨਾ ਉਹ ਵਾਲਾ ਯਾਦ ਹੈ ਤੁਹਾਨੂੰ। ਤੇ ਲੈਂਡ ਵੀਰੇ ਚੱਲਣ ਲੱਗ ਗਿਆ, ਦੇਖ ਰਿਹਾ ਲੈਂਡ ਤਾਂ ਬਹੁਤ ਵੱਡੀ ਸੀ, ਤੁਹਾਨੂੰ ਦਿਖਾਉਂਦੇ ਆ ਵਿਊ। ਤੁਸੀਂ ਜਿਵੇਂ ਕਿ ਵੀਰੇ ਦੇਖ ਸਕਦੇ ਹੋ ਦਰਸ਼ਨ ਵਾਲੀ ਬਹੁਤ ਵੱਡੀ ਲੈਨ ਲੱਗੀ ਹੋਈ ਆ ਤੇ ਇਹ 'ਚ ਕੀਰਤਨ ਵੀ ਹੈ ਹੁਣ, ਤਾਂ ਕਰਕੇ ਲੈਨ ਬਹੁਤ ਲੰਬੀ ਆਈ। ਤੇ ਆਪਾਂ ਪ੍ਰਸ਼ਾਦ ਲੈ ਆਏ ਹਾਂ ਤੇ ਆਪਾਂ ਹੁਣ ਜਾਂਦੇ ਹਾਂ ਅੰਦਰ। ਤੁਸੀਂ ਦੇਖ ਸਕਦੇ ਹੋ ਗੱਡੀਆਂ ਮੋਟਰਸਾਈਕਲ ਸਕੂਟਰੀਆਂ ਟੈਂਪੂ ਟੂਪੂ ਸਾਰਾ ਕੁਛ ਹੀ ਖੜਾ ਹੈਗਾ ਤੇ ਜਾਂਦੇ ਹਾਂ ਵਧੀਆ। ਹੁਣ ਲੈਨ ਥੋੜ੍ਹੀ ਚੱਲਣ ਲੱਗ ਗਈ, ਸਾਹ 'ਚ ਸਾਹ ਲੱਗੇ, ਕਹਿੰਦੇ ਫਿਰ ਉਹ ਟਾਈਮ ਵਾਲਾ ਨਾ ਲੱਗੇ। ਤੋ ਓਕੇ ਗਾਈਜ਼ ਸਾਡੇ ਨਾਲ ਲੰਘੇ ਆਉਂਦੇ ਫਿਰ ਬੋਲਾਂਗੇ। ਓਕੇ ਗਾਈਜ਼ ਆਪਾਂ ਮੱਥਾ ਟੇਕ ਕੇ ਆਏ, ਸਾਨੂੰ ਲੱਗਿਆ ਟਾਈਮ ਵਾਲਾ ਲੱਗ ਜੂ, ਪਰ ਠੀਕ ਹੀ ਲੱਗਿਆ। ਆਹ ਮੁੰਡੇ ਤੋਂ ਪੁੱਛੋ, ਕਹਿੰਦਾ ਟਾਈਮ ਵਾਲਾ ਲੱਗੂਗਾ। ਤੇ ਬਾਬਾ ਜੀ ਆਪਾਂ ਨੂੰ ਛੇਤੀ ਮੱਥਾ ਟਿਕਾਇਆ ਤੇ ਆਪਾਂ ਚੱਲੇ, ਕਿਉਂਕਿ ਰਾਤ ਵੀ ਹੋਣ ਵਾਲੀ ਆ। ਮੂਹਰੇ ਇਹਦੀ ਹੈਡਲਾਈਟ ਹੈਗੀ ਤਾਂ ਹੈਗੀ ਆ, ਫਿਊਜ਼ ਵੀ ਪਈ, ਆਪਾਂ ਟਾਈਮ ਨਾਲ ਚੱਲੀਏ ਘਰੇ। ਤੇ ਮੌਸਮ ਵਗੈਰਾ ਵੀ ਬਹੁਤ ਘੈਂਟ ਇੱਥੇ ਹੁਣ ਤਾਂ, ਚਲਾਉਣ ਦਾ ਮੋਟਰਸਾਈਕਲ ਬਹੁਤ ਸਵਾਦ ਆ ਰਿਹਾ ਹੈਗਾ। ਤੇ ਆਪਾਂ ਹੁਣ ਜਾ ਕੇ ਘਰੇ ਜਾ ਕੇ ਮਿਲਦੇ ਹਾਂ, ਸਾਨੂੰ ਹਾਈਵੇ ਦਾ ਵਿਊ ਦਿਖਾ ਦਾਂਗੇ ਥੋੜ੍ਹਾ ਜਿਹਾ। ਤੇ ਭੀੜ ਵਾਲੀ ਸੀ ਮੰਦਿਰ 'ਚ, ਚਲੋ ਬਾਬੇ ਨੇ ਬੁਲਾਇਆ ਆਪਾਂ ਆ ਗਏ ਤੇ ਚੱਲਦੇ ਹਾਂ ਹੁਣ ਆਪਾਂ ਘਰਾਂ ਨੂੰ। ਆ ਚੋਰ ਸਾਲਾ ਚੋਰ ਆ ਸਕੂਟਰ ਲੈ ਕੇ ਭੱਜ ਗਿਆ ਸਾਡੀ। ਆ ਚੋਰ ਆਈ ਇਹਦੇ ਮੁੱਕਾਂ ਵੱਜੂ। ਆ ਨੰਬਰ ਪਲੇਟ ਦੇਖ ਲਓ ਜੀ, ਜਿੱਥੇ ਰੋਕ ਭਾਈ ਜਿਵੇਂ ਕਿ ਵੀਡੀਓ ਦੇਖ ਸਕਦੇ ਆਪਾਂ ਫਿਲਟਰ ਫੇਰ ਕੱਢ ਲਿਆ। ਆ ਨਾਲ ਲੱਗੂਗਾ ਕਿਉਂਕਿ ਉਹਦੇ ਸਵੈਟਰ ਦੀ ਥਾਂ ਹੈਗੀ ਆ ਹੋਰ, ਇਹਨੂੰ ਫਿੱਟ ਕਰਦੇ ਹਾਂ ਆਪਾਂ ਹੁਣੀ, ਜਸਟ ਵੇਟਿੰਗ। ਤੁਸੀਂ ਚੈੱਕ ਕਰ ਸਕਦੇ ਹੋ ਹੁਣ ਆਪਣੇ ਕੋਲ ਨੋਰਮਲ ਫਿਲਟਰ ਲੱਗਿਆ, ਤੁਹਾਨੂੰ ਐਂ ਲੱਗਾ ਹੋਊਗਾ ਕਿਤੇ ਉਹੀ ਮਜ਼ਾਕ ਕਰਦੇ ਨੇ। ਆ ਫਿਲਟਰ ਸੱਚੀ ਲਾਉਣ ਲੱਗਿਆ ਆਪਾਂ ਤੇ ਇਹਨੂੰ ਆਪਾਂ ਹੁਣ ਕੱਢਦੇ ਹਾਂ ਬਾਹਰ। ਇਹਨੂੰ ਦੇਖਦੇ ਹਾਂ ਵੀਰੇ ਕੇਸ ਲੋਡ, ਵੀਰੇ ਨੂੰ ਬੁਲਾਉਣਾ ਮੈਂ, ਨਹੀਂ ਤਾਂ ਫਿਲਟਰ ਮੇਰੇ ਤੋਂ ਖ਼ਰਾਬ ਨਾ ਹੋ ਜਾਵੇ। ਵੀਰੇ ਨੂੰ ਬੁਲਾ ਕੇ ਆਪਾਂ ਕਰਦੇ ਹਾਂ ਫਿਰ। ਓਕੇ ਗਾਈਜ਼ ਯਾਰ ਵੀਰਾ ਤਾਂ ਆਇਆ ਨਹੀਂ ਹੈਗਾ, ਮੈਂ ਆਪ ਹੀ ਫਿੱਟ ਕਰਤਾ ਹੋਣਾ ਤੇ ਤੁਹਾਨੂੰ ਇਹਦੀ ਆਵਾਜ਼ ਚੈੱਕ ਕਰਾਉਂਦੇ ਹਾਂ। ਤੇ ਮੈਂ ਦੇਖਾਂ ਆਹ ਦੇਖ ਸਕਦੇ ਵੀਰੇ ਨੋਟ ਬੋਲਡ ਹੋਣੀ ਆਪਾਂ ਕੋਲ। ਤੇ ਆਹ ਜਿਹੜੀ ਕੁੰਜੀ ਜਿਹੜੀ ਅੱਜ ਹੀ ਗੁੰਮੀ ਸੀ, ਇਹ ਟੋਟਲ ਅੱਜ ਦਾ ਹੀ ਬਲੌਗ ਹੈ ਜੀ। ਤੇ ਆਹ ਦੇਖ ਸਕਦੇ ਹੋ ਹੁਣ ਆਪਾਂ ਕਰਨ ਲੱਗੇ ਹਾਂ ਸਟਾਰਟ ਮੋਟਰਸਾਈਕਲ ਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ, ਚੈੱਕ ਕਰੋ ਵੀਰੇ ਆਵਾਜ਼।
तेल तूल भी ਵੀਰੇ ज़्यादा खान लग जो कोई चक्कर ही नहीं है ਵੀਰੇ ਆਪਾਂ ਨੂੰ शौक का कोई मुल नहीं। ओके गाइस ਇਹਨੂੰ ਬੰਦ ਕਰਦੇ ਹਾਂ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ। गाइस यार ਅੱਜ ਦੇ ब्लॉग ਲਈ ਨਹੀਂ ਤੁਹਾਨੂੰ ਵਧੀਆ ਲੱਗਿਆ ਹੋਇਆ ਥੋੜੀ ਮੋਡੀਫਿਕੇਸ਼ਨ ਤੇ ਚਾਬੀ ਗੁੰਮ ਗਈ ਸੀ ਆਪਾਂ ਲੱਭੀ ਵੀ ਨਹੀਂ बनवा ली। तो वैसे लाइक कमेंट शेयर जरूर करियो। ਆਪਾਂ ਮਿਲਦੇ ਰਵਾਂਗੇ ਨਿਊ ਵਲੌਗ ਨਾਲ ਤੇ ਇਸ ਵਾਰ ਆਪਾਂ ਪਾਉਂਦੇ ਹਰਿਦੁਆਰ ਗਏ ਸੀ ਤੁਹਾਨੂੰ ਦੱਸਿਆ ਹੋਊਗਾ ਜਿਵੇਂ ਪੂਰਾ ਵਲੌਗ ਪਾਵਾਂਗੇ ਗੱਲ। ਓਕੇ ਗਾਇਸ ਥੈਂਕ ਯੂ।